वाहिगुरु जी का खालसा वाहिगुरु जी की फतेह। सतसंग जी, अज अं गल करांगे उस महान शख्सियत की जिन्होंने सतगुरु साहबाना दर्शन किए। अज लोग विखाउणा चाहुंदे ने दूजिआं नूं वी, अहीं वेखो किन्ने जवान आ किन्ने मॉडर्न आ, पर अज अहीं उन्हां बारे गल करांगे जिहड़े 12 साल की उम्र दे विच बुढ़े हो गए सन। इन्हां अपने 125 साल के जीवन च 113 साल जिहड़े सन उह सिख धर्म की सेवा दे विच ला दित्ते। इन्हां दे जीवन ते जे कोई किताब लिखी जावे उह ते बहुत घट पै जाणी आ। अहीं ते खिण मात्र सेवा करके ते बहुत हंकार करदे आ। इन्हां 113 साल सेवा कीती है गुरु घर दी। इन्हां दे जीवन ते कोई किताब नहीं लिखी जा सकी, जे लिखिया जाऊ ते पूरा ग्रंथ ही लिखिया जाऊगा। बाबा बुड्ढा जी दा जन्म 6 अक्टूबर 1506 नूं अमृतसर साहिब तों 18 किलोमीटर दूर पिंड गगोनगल विच भाई सुगा रंधावा दे घर बीबी गोरा जी दी कुख तों होया। गगोनगल पिंड नूं अज कथू नंगल दे नां नाल जाणिया जांदा है। भाई सुगा रंधावा बाई पिंडा दे चौधरी सन। इन्हां दा जिहड़ा बचपन दा नां परिवार ने रख्या सी उह सी भाई बूरा। बूरा उस नूं कहा जांदा जिहड़ा जोगियां दा चेला हुंदा है। बाबा बुड्ढा जी ने मझा चराउंदे चराउंदे दीन दुनिया के मालक सतगुर सच्चे पातशाह आप निरंकार गुरु नानक देव जी ने वेख्या। गुरु नानक देव जी उदो कीर्तन कर रहे सन ते भाई मरदाना जी रबाब बजा रहे सन। 12 साल का बूरा जिहड़ा सी उह सुरत कागर करके ते कीर्तन सुन रहा सी। उहदी सुरत ऐसी कीर्तन दे विच जुड़ी कि उह मझा दी फिकर ही भुल गया। कीर्तन की समाप्ति तो बाद गुरु नानक देव जी ने भाई बूरे नूं कहा, पुत्रा तेरिया बंद अखा दस दिया सन भी तू कला कीर्तन सुनिया नहीं, इहनूं महसूस भी किया। गुरु नानक महाराज सच्चे पातशाह ने सवाल किया भी इह तां खेडण कुद्दण दी उम्र है, इस उम्र दे विच इन्नी एकाग्रता कहीं जा सकदी है। भाई बूरा कहण लगा, महाराज कुछ समा पहला दी गल है, खेतां विच फसलां हले मसा हो गईआं ही सन, हाकम घोड़िआं ते सवार हो के आए, घोड़िआं दीआं पैड़ां नाल साडी सारी फसल रौंद के रख दित्ती। मेरा बापू खूह ते खड़ा अपनी मेहनत नूं बर्बाद हुंदा वेखदा रिहा पर अहीं कुछ भी ना कर सके। उदण मेरे मन दे विच ख्याल आया भी जीवन तां फसल वर्गा है, पता नहीं मौत ने कदों इन्हां जाबरा वांग आ जाणा। मौत तो पहला जिन्ना हो सके उन्हां अकाल पुरख वाहिगुरु नूं याद कर लिया जावे। इह सब सुन के गुरु नानक महाराज सच्चे पातशाह बहुत खुश होए ते भाई बूरे नूं अपने गल नाल ला लिया। महाराज कहण लगे वी जिहड़ियां तूं गल्लां कीतीआं इन्नियां डूंघियां गल्लां ते बुजुर्ग भी नहीं करदे। शरीरिक तौर ते भावें तूं बाल अवस्था दे विच है पर मानसिक तौर ते तूं बिरध अवस्था तक पहुंच चुक्या है। तेरा नाम बूरा नहीं बुढ़ा होना चाहिदा, उत्थों इन्हां दा नाम बाबा बुड्ढा जी पिया। हुण तुसीं उन्हां दी मैंटैलिटी वेखो ते अजकल दे लोकां दी मैंटैलिटी वेखो हाडे वर्गियां दी। हाडे वर्गे ते कहिंदे वी सानूं जवान ही आखो जी, जिन्हें 60 साल दे हो जांदे ने उह वी कहिंदे सानूं बाबा ही ना आखो। कहिंदे फैशन जे करी फिरदे ने सानूं भाई जवान आखो तुसीं। इत्थे भाई बूरा जिहड़ा 12 साल दी उम्र दे विच गुरु साहिब तों अपने आप नूं बाबा बुढ़ा जी कहा रिहा है, इहदे उत्ते वी माण महसूस कीता है। ਸਾਡੇ ਵਾਂਗੂ ਇਹ ਨਹੀਂ ਕਿਹਾ ਸਾਨੂੰ ਜਵਾਨ ਆਖੋ ਜੀ। ਇਹੀ ਫਰਕ ਹੁੰਦਾ ਗੁਰਮੁਖਾਂ ਦੇ ਵਿੱਚ ਤੇ ਮਨਮੁਖਾਂ ਦੇ ਵਿੱਚ। ਬਾਬਾ ਬੁੱਢਾ ਜੀ ਫਿਰ ਆਪਣੇ ਮਾਪਿਆਂ ਤੋਂ ਇਜਾਜ਼ਤ ਲੈ ਕੇ ਤੇ ਗੁਰੂ ਨਾਨਕ ਸਾਹਿਬ ਨਾਲ ਕਰਤਾਰਪੁਰ ਸਾਹਿਬ ਚਲੇ ਗਏ ਤੇ ਉੱਥੇ ਰਹਿ ਕੇ ਉਹਨਾਂ ਨੇ ਬਹੁਤ ਸਮੇਂ ਤੱਕ ਮਹਾਰਾਜ ਸੱਚੇ ਪਾਤਸ਼ਾਹ ਦੀ ਸੇਵਾ ਕੀਤੀ। 1604 ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਕੀਤਾ ਜਾਣਾ ਹੈ ਉਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਰੀ ਰਾਤ ਇਹੀ ਸੋਚ ਰਹੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਯਾਨੀ ਕਿ ਆਦਿ ਗ੍ਰੰਥ ਦਾ ਪ੍ਰਕਾਸ਼ ਕਿਹ ਤੋਂ ਕਰਾਇਆ ਜਾਵੇ। ਮਹਾਰਾਜ ਸੋਚਦੇ ਸਨ ਵੀ ਜੇ ਬੇਦੀਆਂ ਤੋਂ ਪ੍ਰਕਾਸ਼ ਕਰਾਇਆ ਜਾਵੇ ਤੇ ਉਹ ਸੋਚਣਗੇ ਵੀ ਅਸੀਂ ਬਾਬੇ ਨਾਨਕ ਦੇ ਵੰਸ਼ਜ ਆ ਤੇ ਪ੍ਰਕਾਸ਼ ਕਰਨ ਦਾ ਹੱਕ ਸਿਰਫ ਸਾਡਾ ਹੀ ਹੈ, ਤੇ ਜੇ ਭਾਈ ਗੁਰਦਾਸ ਜੀ ਤੋਂ ਪ੍ਰਕਾਸ਼ ਕਰਾਇਆ ਜਾਵੇ ਤੇ ਕਿਤੇ ਏਦਾਂ ਨਾ ਹੋਵੇ ਵੀ ਉਹਨਾਂ ਦੇ ਕੋਲੇ ਦੇ ਉੱਤੇ ਹੱਕ ਜਮਾ ਕੇ ਬਹਿ ਜਾਵੇ ਵੀ ਸਿਰਫ ਅਸੀਂ ਪ੍ਰਕਾਸ਼ ਕਰ ਸਕਦੇ ਹਾਂ। ਬਾਅਦ 'ਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਾਬਾ ਬੁੱਢਾ ਜੀ ਨੂੰ ਇਹ ਸੇਵਾ ਬਖਸ਼ੀ। ਬਾਬਾ ਬੁੱਢਾ ਜੀ ਬਹੁਤ ਨਿਮਾਣੇ ਸੇਵਕ ਸਨ, ਜਦੋਂ ਗੁਰੂ ਦਾ ਦਰਬਾਰ ਲੱਗਦਾ ਸੀ ਉਦੋਂ ਪਿੱਛੇ ਪਿੱਛੇ ਬੈਠ ਜਾਇਆ ਕਰਦੇ ਸਨ ਦਰਵਾਜ਼ੇ ਨੇੜੇ, ਨਹੀਂ ਤੇ ਅੱਜ ਕੱਲ੍ਹ ਤੇ ਜਿਹੜਾ ਮਰਜ਼ੀ ਵੇਖ ਲਓ ਆਪਣੇ ਆਪ ਨੂੰ ਪ੍ਰਧਾਨ ਸਮਝਦਾ ਫਿਰਦਾ, ਜਿਖਣ ਮਾਤਰ ਕਿਸੇ ਨੇ ਸੇਵਾ ਕੀਤੀ ਹੋਵੇ ਤੇ ਪੂਰਾ ਹੰਕਾਰ ਨਾਲ ਉਹ ਭਰ ਜਾਂਦਾ ਤੇ ਜੇ ਮਾੜਾ ਜਿਹਾ ਵਿਸਤਕਾਰ ਕਿਸੇ ਨੂੰ ਮਿਲ ਜਾਵੇ ਤੇ ਆਪਣੇ ਆਪ ਨੂੰ ਗੁਰੂ ਤੋਂ ਉੱਚਾ ਸਮਝ ਲੈਂਦਾ ਵੀ ਹੁਣ ਤੇ ਮੈਂ ਹੀ ਆ ਜੋ ਵੀ ਹਾਂ, ਬਾਕੀ ਸਾਰੇ ਤੇ ਉਹੀ ਤੁਰੇ ਫਿਰਦੇ ਨੇ। 100 ਸਾਲਾਂ ਨੂੰ ਇੱਕ ਸੈਂਚੁਰੀ ਕਹਿੰਦੇ ਨੇ ਤੇ ਬਾਬਾ ਬੁੱਢਾ ਜੀ ਨੇ ਇੱਕ ਸੈਂਚੁਰੀ ਤੋਂ ਵੀ ਵੱਧ ਗੁਰੂ ਘਰ ਦੀ ਸੇਵਾ ਕੀਤੀ ਹੈ। ਇੰਨੀ ਤੇ ਅੱਜ ਕੱਲ੍ਹ ਲੋਕਾਂ ਦੀ ਉਮਰ ਨਹੀਂ ਹੁੰਦੀ ਜਿੰਨੀ ਉਸ ਬਾਬੇ ਬੁੱਢੇ ਨੇ ਗੁਰੂ ਘਰ ਦੀ ਸੇਵਾ ਕੀਤੀ ਹੈ। ਉਸ ਤੋਂ ਬਾਅਦ ਵੀ ਕੋਈ ਹੰਕਾਰ ਨਹੀਂ ਕੀਤਾ ਜਿਵੇਂ ਅੱਜ ਕੱਲ੍ਹ ਦੁਨਿਆਵੀ ਲੋਕ ਕਰਦੇ ਨੇ। ਜਦੋਂ ਦਰਬਾਰ ਸਾਹਿਬ ਦੀ ਉਸਾਰੀ ਦੀ ਸੇਵਾ ਚੱਲਦੀ ਸੀ ਬਾਬਾ ਬੁੱਢਾ ਜੀ ਬੇਰੀ ਥੱਲੇ ਜ਼ਮੀਨ ਤੇ ਬਹਿ ਕੇ ਹੀ ਸਾਰੀ ਸੇਵਾ ਕਰਾਉਂਦੇ ਰਹੇ ਤਾਂ ਜੋ ਕਿਤੇ ਸੰਗਤਾਂ ਨੂੰ ਇਹ ਨਾ ਲੱਗੇ ਵੀ ਉਹ ਮਿੱਟੀ ਚੁੱਕਣ ਵਾਲੇ ਸੇਵਾਦਾਰਾਂ ਤੋਂ ਆਪਣੇ ਆਪ ਨੂੰ ਉੱਚਾ ਸਮਝਦੇ ਹਨ। ਸੋ ਇਹ ਹੁੰਦੀ ਹੈ ਗੁਰਮੁਖਾਂ ਦੀ ਨਿਮਰਤਾ, ਨਹੀਂ ਤੇ ਦੁਨਿਆਵੀ ਲੋਕ ਤੇ ਵਿਕਾਰਾਂ ਦੇ ਵਿੱਚ ਹੀ ਫਸੇ ਹੋਏ ਨੇ ਅੱਜ ਵੀ। ਜਿੱਦਣ ਮਾਰਗ ਦਾ ਪ੍ਰਕਾਸ਼ ਕਰਨਾ ਸੀ ਉਹ ਦਿਨ ਵੀ ਬਾਬਾ ਜੀ ਪਿੱਛੇ ਖਲੋਤੇ ਸਨ। ਮਾਰਗ ਨੇ ਬਚਨ ਕੀਤੇ ਬਾਬਾ ਜੀ ਆ ਤੁਹਾਨੂੰ ਸਭ ਤੋਂ ਪਿੱਛੇ ਨਹੀਂ ਸਭ ਤੋਂ ਅੱਗੇ ਲੱਗਣਾ ਹੈ। ਬਾਬਾ ਜੀ ਨੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਿਹਾ ਵੀ ਪਾਤਸ਼ਾਹ ਜੀ ਮੈਂ ਤੁਹਾਡੇ ਅੱਗੇ ਕਿਵੇਂ ਲੱਗ ਸਕਦਾ ਵਾਂ। ਮਾਰਗ ਨੇ ਬਚਨ ਕੀਤੇ ਤੁਹਾਡੇ ਸੀਸ ਤੇ ਜਿਹੜਾ ਗ੍ਰੰਥ ਸਭਾਇਮਾਨ ਹੈ ਇਹ ਮੇਰਾ ਵੀ ਗੁਰੂ ਹੈ। ਸੋ ਇਸ ਤਰ੍ਹਾਂ ਜਿਹੜਾ ਆਦਿ ਗ੍ਰੰਥ ਦਾ ਪਹਿਲਾ ਪ੍ਰਕਾਸ਼ ਸੀ ਉਹ ਬਾਬਾ ਬੁੱਢਾ ਜੀ ਨੇ ਕੀਤਾ ਸੀ। ਸੋ ਤੁਸੀਂ ਸੋਚੋ ਬਾਬਾ ਬੁੱਢਾ ਜੀ ਦੇ ਕਿੰਨੇ ਵੱਡੇ ਭਾਗ ਹੋਣਗੇ ਵੀ ਉਹਨਾਂ ਨੇ ਸਤਿਗੁਰੂ ਸਾਹਿਬਾਨਾਂ ਦੇ ਦਰਸ਼ਨ ਕੀਤੇ। ਜਦੋਂ ਗੁਰੂ ਅੰਗਦ ਦੇਵ ਜੀ ਨੂੰ ਗੁਰਗੱਦੀ ਮਿਲੀ ਉਹ ਤੋਂ ਬਾਅਦ ਸਭ ਤੋਂ ਪਹਿਲਾਂ ਮੱਥਾ ਜਿਹੜਾ ਟੇਕਿਆ ਸੀ ਉਹ ਬਾਬਾ ਬੁੱਢਾ ਜੀ ਨੇ ਟੇਕਿਆ। ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ, ਇਹਨਾਂ ਸਾਰੇ ਗੁਰੂ ਸਾਹਿਬਾਨਾਂ ਦਾ ਪ੍ਰਕਾਸ਼ ਜਿਹੜਾ ਹੈ ਉਹ ਬਾਬਾ ਬੁੱਢਾ ਜੀ ਦੇ ਘਰ ਕਮਲਾਂ ਨਾਲ ਹੋਇਆ। ਬਾਬਾ ਬੁੱਢਾ ਜੀ ਦਾ ਵਿਆਹ 1534 ਨੂੰ ਬੀਬੀ ਨਿਰੂਆ ਜੀ ਨਾਲ ਹੋਇਆ। ਉਹਨਾਂ ਦੇ 4 ਪੁੱਤਰ ਸਨ, ਭਾਈ ਸੁਦਾਰੀ ਜੀ, ਭਾਈ ਬਿਖਾਰੀ ਜੀ, ਭਾਈ ਮਹਿਮੋ ਜੀ ਤੇ ਭਾਈ ਭਾਲਾ ਜੀ। ਜਦੋਂ ਗੁਰੂ ਰਾਮਦਾਸ ਜੀ ਨੇ ਬਾਬਾ ਬੁੱਢਾ ਜੀ ਨਾਲ ਸਲਾਹ ਕਰਨ ਤੋਂ ਬਾਅਦ ਗੁਰੂ ਅਰਜਨ
ਕਹਿੰਦੇ ਆ ਜਿਹਨੂੰ ਗੁਰਗੱਦੀ ਦਿੱਤੀ ਤੇ ਜਿਹੜਾ ਉਹਨਾਂ ਦਾ ਵੱਡਾ ਭਾ ਸੀ ਪ੍ਰਿਥੀ ਚੰਦ ਉਹ ਈਰਖਾ ਕਰਨ ਲੱਗਾ ਜਿਵੇਂ ਅੱਜ ਕੱਲ੍ਹ ਵਿਕਾਰੀ ਲੋਕ ਕਰਦੇ ਨੇ ਸ਼ਾਇਦ ਉਹ ਵੀ ਵਿਕਾਰੀ ਸੀ ਤਾਂ ਕਰਕੇ ਉਹਨੂੰ ਗੁਰਗੱਦੀ ਨਹੀਂ ਮਿਲੀ ਆਪ ਅਕਾਲ ਪੁਰਖ ਰੂਪ ਸਤਿਗੁਰੂ ਸੱਚੇ ਪਾਤਸ਼ਾਹ ਤੇ ਸਾਰਾ ਕੁਝ ਜਾਣਦੇ ਨੇ ਕੌਣ ਕਿੱਦਾਂ ਦਾ ਸੋ ਸ਼ਾਇਦ ਇਹੀ ਕਾਰਨ ਸੀ ਵੀ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਮਿਲੀ ਤੇ ਪ੍ਰਿਥੀ ਚੰਦ ਨੂੰ ਗੁਰਗੱਦੀ ਨਹੀਂ ਮਿਲੀ ਜਦੋਂ ਗੁਰੂ ਅਰਜਨ ਦੇਵ ਜੀ ਦੀ ਦਸਤਾਰਬੰਦੀ ਦੀ ਰਸਮ ਹੋ ਰਹੀ ਸੀ ਉਦੋਂ ਪ੍ਰਿਥੀ ਚੰਦ ਨੇ ਰੌਲਾ ਪਾ ਦਿੱਤਾ ਵੀ ਇਹ ਅਹੁਦਾ ਤਾਂ ਮੈਨੂੰ ਮਿਲਣਾ ਚਾਹੀਦਾ ਹੈ ਗੁਰੂ ਅਰਜਨ ਦੇਵ ਜੀ ਰੌਲਾ ਨਹੀਂ ਵਧਾਉਣਾ ਚਾਹੁੰਦੇ ਸਨ ਤੇ ਉਹਨਾਂ ਨੇ ਜਿਹੜੀ ਗੁਰੂ ਰਾਮਦਾਸ ਦੀ ਦਸਤਾਰ ਸੀ ਉਹ ਪ੍ਰਿਥੀ ਚੰਦ ਨੂੰ ਦੇ ਦਿੱਤੀ ਜੇ ਬਾਬਾ ਬੁੱਢਾ ਜੀ ਵਰਗੇ ਸਿੱਖ ਇੰਨੀ ਨਿਮਰਤਾ ਰੱਖਦੇ ਹਨ ਤੇ ਉਹਨਾਂ ਸਿੱਖਾਂ ਦਾ ਤੁਸੀਂ ਸੋਚੋ ਗੁਰੂ ਕਿਹੋ ਜਿਹਾ ਹੋਵੇਗਾ ਪ੍ਰਿਥੀ ਚੰਦ ਨੂੰ ਦਸਤਾਰ ਨਹੀਂ ਬਲਕਿ ਮਾਇਆ ਚਾਹੀਦੀ ਸੀ ਬਾਅਦ 'ਚ ਸਮਝੌਤਾ ਹੋਇਆ ਜਿਹੜੀ ਮਾਇਆ ਅੰਮ੍ਰਿਤਸਰ ਦੀਆਂ ਸੰਗਤਾਂ ਭੇਟਾ ਕਰਨਗੀਆਂ ਉਹ ਪ੍ਰਿਥੀ ਚੰਦ ਦੀ ਮਾਇਆ ਹੋਗੀ ਤੇ ਜਿਹੜੀ ਮਾਇਆ ਅੰਮ੍ਰਿਤਸਰ ਤੋਂ ਬਾਹਰ ਦੀਆਂ ਸੰਗਤਾਂ ਭੇਟਾ ਕਰਨਗੀਆਂ ਉਹਦੇ ਤੋਂ ਗੁਰੂ ਅਰਜਨ ਮਹਾਰਾਜ ਗੁਰੂ ਘਰ ਦੇ ਵਿੱਚ ਲੰਗਰਾਂ ਦੀ ਸੇਵਾ ਕਰਾਉਣਗੇ ਪਰ ਪ੍ਰਿਥੀ ਚੰਦ ਦੇ ਅੰਦਰ ਲਾਲਚ ਬਹੁਤ ਭਰੀ ਸੀ ਇਸ ਕਰਕੇ ਉਹ ਆਪਣੇ ਆਪ ਨੂੰ ਗੁਰੂ ਬਣਨ ਦੇ ਕਾਬਿਲ ਤੇ ਸਮਝਦਾ ਸੀ ਪਰ ਉਹ ਕਾਬਿਲ ਹੈਗਾ ਨਹੀਂ ਅਸਲ ਦੇ ਵਿੱਚ ਉਸ ਨੇ ਮਸੰਦਾਂ ਦਾ ਸਹਾਰਾ ਲਿਆ ਮਸੰਦ ਜਿਹੜੇ ਸਨ ਉਹ ਸੰਗਤਾਂ ਦੇ ਗੁਰੂ ਘਰ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਤੋਂ ਭੇਟਾ ਲੈ ਲੈਂਦੇ ਸੀ ਹੁਣ ਸੰਗਤਾਂ ਨੂੰ ਪਤਾ ਨਹੀਂ ਸੀ ਵੀ ਇਹ ਹੋਣ ਕੀ ਡਿਆ ਵਾ ਉਹਨਾਂ ਨੂੰ ਤੇ ਲੱਗਦਾ ਸੀ ਵੀ ਅਸੀਂ ਤੇ ਭੇਟਾ ਕਰ ਦਿੱਤੀ ਹੈ ਗੁਰੂ ਘਰ 'ਚ ਇੱਕ ਪੈਸਾ ਵੀ ਨਹੀਂ ਪਹੁੰਚ ਰਿਹਾ ਸੀ ਫਿਰ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਨੇ ਮਿਲ ਕੇ ਪਿਪਲੀ ਸਾਹਿਬ ਤੇ ਨਾਕਾ ਲਾ ਲਿਆ ਉਹਨਾਂ ਨੇ ਸੰਗਤਾਂ ਨੂੰ ਦੱਸਣਾ ਸ਼ੁਰੂ ਕੀਤਾ ਵੀ ਅਸਲ ਗੁਰੂ ਕੌਣ ਹੈ ਤੇ ਭੇਟਾ ਕਿੱਥੇ ਕਰਨੀ ਹੈ ਬਾਬਾ ਬੁੱਢਾ ਜੀ ਦਾ ਬਹੁਤ ਮਾਣ ਸਤਿਕਾਰ ਸੀ ਕਿਉਂਕਿ ਉਹਨਾਂ ਨੇ ਜਿੰਨੀ ਸੇਵਾ ਕੀਤੀ ਉਹਨਾਂ ਕਾਮ ਬੰਦਾ ਸੋਚ ਵੀ ਨਹੀਂ ਸਕਦਾ ਉਹਦੇ ਤੋਂ ਵੀ ਵੱਧ ਜਿੱਥੇ ਸਾਡਾ ਸੋਚ ਦਾ ਦਾਇਰਾ ਹੀ ਖਤਮ ਹੋ ਜਾਂਦਾ ਉਹਦੇ ਤੋਂ ਵੱਧ ਉਹਨਾਂ ਨੇ ਸੇਵਾ ਕੀਤੀ ਹੈ 100 ਸਾਲ ਤੇ ਅੱਜ ਕੱਲ੍ਹ ਆਮ ਬੰਦੇ ਦੀ ਉਮਰ ਵੀ ਨਹੀਂ ਹੁੰਦੀ 100 ਸਾਲ ਤੋਂ ਵੀ ਵੱਧ ਉਹਨਾਂ ਨੇ ਸੇਵਾ ਕੀਤੀ ਹੈ ਗੁਰੂ ਘਰ ਦੀ ਸੋ ਇਸ ਕਰਕੇ ਸੰਗਤਾਂ ਦਾ ਭਰੋਸਾ ਸੀ ਬਾਬਾ ਬੁੱਢਾਈ ਦੇ ਉੱਤੇ ਤੇ ਸੰਗਤਾਂ ਨੇ ਉਹਨਾਂ ਦੀ ਗੱਲ ਮੰਨ ਲਈ ਜਿੱਥੇ ਇੱਕ ਸਮੇਂ ਤੇ ਗੋਲਕਾ ਖਾਲੀ ਹੋ ਗਿਆ ਸੀ ਹੁਣ ਫੇਰ ਤੋਂ ਬਰਕਤਾਂ ਆ ਗਈਆਂ ਲੰਗਰ ਫੇਰ ਤੋਂ ਸ਼ੁਰੂ ਹੋ ਗਏ ਸੋ ਇਸ ਤਰ੍ਹਾਂ ਜਿਹੜੀ ਸਾਜਿਸ਼ ਪ੍ਰਿਥੀ ਚੰਦ ਨੇ ਰਚੀ ਸੀ ਉਸ ਦਾ ਪਰਦਾਫਾਸ਼ ਬਾਬਾ ਬੁੱਢਾ ਜੀ ਨੇ ਕੀਤਾ ਜਿਹੜੀ ਪ੍ਰਿਥੀ ਚੰਦ ਦੀ ਘਰ ਦੀ ਸੀ ਉਹ ਇੱਕ ਦਿਨ ਕਹਿਣ ਲੱਗੀ ਵੀ ਗੁਰਗੱਦੀ ਤਾਂ ਛੋਟੇ ਭਾ ਨੂੰ ਮਿਲ ਗਈ ਆਪਣੇ ਪੱਲੇ ਤਾਂ ਕੁਛ ਰਿਹਾ ਨਹੀਂ ਪ੍ਰਿਥੀ ਚੰਦ ਆਪਣੀ ਘਰ ਦੀ ਨੂੰ ਕਹਿਣ ਲੱਗਾ ਵੀ ਫਿਕਰ ਨਾ ਕਰਮੋ ਇਹ ਤੋਂ ਬਾਅਦ ਗੁਰਗੱਦੀ ਜਿਹੜੀ ਉਹ ਸਾਡੇ ਪੁੱਤਰ ਮਿਹਰਵਾਨ ਨੂੰ ਮਿਲੂਗੀ ਇਹਨਾਂ ਦੇ ਘਰ ਕਿਹੜੀ ਕੋਈ ਔਲਾਦ ਹੋਣੀ ਹੈ ਨਾ ਨਿਕਾਲੇ ਤੋਂ 21 ਸਾਲਾਂ ਬਾਅਦ ਵੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਘਰੇ ਕੋਈ ਔਲਾਦ ਨਹੀਂ ਸੀ ਹੋਈ ਜਦੋਂ ਇਹ ਗੱਲ ਮਾਤਾ ਗੰਗਾ ਜੀ ਨੂੰ ਪਤਾ ਲੱਗੀ ਉਹਨਾਂ ਨੇ ਮਹਾਰਾਜ ਨੂੰ ਬੇਨਤੀ ਕੀਤੀ ਮਹਾਰਾਜ ਹੁਣ ਤਾਂ ਕੁਛ ਕਿਰਪਾ ਕਰੋ ਤੁਸੀਂ ਸਮਰੱਥ ਹੋ ਤੁਸੀਂ ਆਪ ਨਿਰੰਕਾਰ ਹੋ ਤੁਸੀਂ ਅਕਾਲ ਪੁਰਖ ਰੂਪ ਹੋ ਤੁਹਾਡੀ ਪਹੁੰਚ ਤੇ ਕੁਛ ਵੀ ਬਾਹਰ ਨਹੀਂ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਮੇਰੇ ਕੋਲ ਤੇ ਜੋ ਕੁਛ ਵੀ ਹੈ ਉਹ ਤੇ ਸਾਰਾ ਕੁਛ ਸੰਗਤਾਂ ਦਾ ਹੈ ਜੇ ਬਾਬਾ ਬੁੱਢਾ ਜੀ ਵਰਗੇ ਮਹਾਂਪੁਰਖ ਅਰਦਾਸ ਕਰਨ ਫਿਰ ਕੁਛ ਗੱਲ ਬਣ ਸਕਦੀ ਹੈ ਬਾਬਾ ਬੁੱਢਾ ਜੀ ਉਸ ਵੇਲੇ ਬੀੜ ਸਾਹਿਬ ਦੀ ਧਰਤੀ ਦੇ ਸਨ ਉੱਥੇ ਗੁਰੂ ਘਰ ਦੇ ਨਾਂ ਕੁਛ ਜ਼ਮੀਨ ਸੀ ਉੱਥੇ ਉਹ ਅੰਨ ਪੈਦਾ ਕਰਦੇ ਸਨ ਗੁਰੂ ਘਰ ਦੇ ਲੰਗਰਾਂ ਵਾਸਤੇ ਅਗਲੇ ਦਿਨ ਫਿਰ ਮਾਤਾ ਗੰਗਾ ਜੀ ਨੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕੀਤਾ ਤੇ ਆਪਣੇ ਹੱਥੀਂ ਮਿੱਸੀਆਂ ਰੋਟੀਆਂ ਦਾ ਲੰਗਰ ਤਿਆਰ ਕੀਤਾ ਤੇ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਮਾਤਾ ਗੰਗਾ ਜੀ ਪੈਦਲ ਹੀ ਬੀੜ ਸਾਹਿਬ ਪਹੁੰਚੇ ਬਾਬਾ ਬੁੱਢਾ ਜੀ ਝੋਨੇ ਦੀਆਂ ਵੱਟਾਂ ਤੋਂ ਘਾਹ ਪੁੱਟ ਰਹੇ ਸਨ ਲੰਗਰ ਛਕਾਉਂਦੇ ਹੋਏ ਮਾਤਾ ਗੰਗਾ ਜੀ ਨੇ ਬਾਬਾ ਬੁੱਢਾ ਜੀ ਨਾਲ ਆਪਣਾ ਦੁੱਖ ਸਾਂਝਾ ਕੀਤਾ ਉਹਨਾਂ ਕਿਹਾ ਵੀ 21 ਸਾਲ ਹੋ ਗਏ ਤੇ ਹਾਲੇ ਤੱਕ ਮੇਰੀ ਕੁੱਖ ਹਰੀ ਨਹੀਂ ਹੋਈ ਲੋਕੀ ਕਹਿੰਦੇ ਹਨ ਵੀ ਮੇਰੇ ਘਰੇ ਕੋਈ ਸੰਤਾਨ ਨਹੀਂ ਹੋਊਗੀ ਬਾਬਾ ਬੁੱਢਾ ਜੀ ਨੇ ਉਦੋਂ ਹੱਥ ਦੇ ਵਿੱਚ ਗੰਢਾ ਫੜਿਆ ਸੀ ਉਦੋਂ ਬਾਬਾ ਜੀ ਨੇ ਇੱਕ ਹੱਥ ਦੇ ਵਿੱਚ ਗੰਢਾ ਫੜਿਆ ਸੀ ਦੂਜੇ ਹੱਥ ਨਾਲ ਉਹਨਾਂ ਮੁੱਕੀ ਮਾਰ ਕੇ ਗੰਢਾ ਭੰਨ ਦਿੱਤਾ ਤੇ ਉਹਨਾਂ ਕਿਹਾ ਵੀ ਜਿੱਦਾਂ ਮੈਂ ਇਹ ਗੰਢਾ ਭੰਨਿਆ ਤੁਹਾਡੀ ਕੁੱਖ ਤੋਂ ਉਹ ਯੋਧਾ ਜਨਮ ਲਊਗਾ ਜਿਹੜਾ ਇਸੇ ਤਰ੍ਹਾਂ ਵੈਰੀਆਂ ਦੇ ਸਿਰ ਭੰਨਿਆ ਕਰੂਗਾ ਸਾਰਾ ਕੁਛ ਉਂਝ ਹੀ ਹੋਇਆ ਜਿੱਦਾਂ ਬਾਬਾ ਜੀ ਨੇ ਕਿਹਾ ਸੀ ਤੇ ਕੁਛ ਸਮੇਂ ਬਾਅਦ ਹੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਪ੍ਰਕਾਸ਼ ਧਾਰਿਆ ਜਿਹੜੇ ਕਿ ਜਵਾਨੀ ਦੇ ਵਿੱਚ 7 ਫੁੱਟ 2 ਇੰਚ ਦੇ ਚੁੱਸੇ ਦੇ ਮਾਲਕ ਸਨ ਸੂਰਮਾ ਐਡਾ ਤਗੜਾ ਸੀ ਵੈਰੀਆਂ ਨੂੰ ਭਾਜੜਾ ਪਵਾ ਦਿੰਦਾ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਵਿਦਿਆ ਵੀ ਬਾਬਾ ਬੁੱਢਾ ਜੀ ਨੇ ਦਿੱਤੀ ਸੀ ਉਦੋਂ ਬਾਬਾ ਬੁੱਢਾ ਜੀ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸਵਾਲ ਕੀਤਾ ਸੀ ਵੀ ਮੇਰੇ ਤੋਂ ਹੀ ਬਹੁਤ ਵੱਡੇ ਵੱਡੇ ਵਿਦਵਾਨ ਹਨ ਤੁਸੀਂ ਮੇਰੇ ਵਿੱਚ ਅਜਿਹਾ ਕੀ ਵੇਖ ਲਿਆ ਵੀ ਤੁਸੀਂ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਫਰਮਾਇਆ ਵੀ ਬਚਪਨ ਦੇ ਵਿੱਚ ਬੁੱਢੇ ਹੋਣ ਦੀ ਜਿਹੜੀ ਕਲਾ ਤੁਸੀਂ ਜਾਣਦੇ ਹੋ ਇਹ ਹੋਰ ਕੋਈ ਨਹੀਂ ਜਾਣਦਾ ਉਹ ਭਾਵੇਂ ਜਿਹੜਾ ਮਰਜ਼ੀ ਵੱਡਾ ਵਿਦਵਾਨ ਹੋਵੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਜਿਹੜੀ ਵਿਦਿਆ ਸੀ ਉਹ ਬੀੜ ਸਾਹਿਬ ਵਿਖੇ ਸ਼ੁਰੂ ਹੋਈ ਸੀ ਇਤਿਹਾਸਕਾਰਾਂ ਮੁਤਾਬਕ ਬਾਬਾ ਬੁੱਢਾ ਜੀ ਨੇ ਪੰਜਾਬ ਤੋਂ ਵੀ ਵੱਧ ਤਰੀਕੇ ਦੀਆਂ ਸਿੱਖਿਆਵਾਂ ਦਿੱਤੀਆਂ ਸਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਜਿਹਦੇ ਵਿੱਚ ਘੋੜਸਵਾਰੀ ਯੁੱਧ ਕਲਾ ਤਾਰਾ ਮੰਡਲ ਦਾ ਗਿਆਨ ਸਾਰਾ ਕੁਛ ਸ਼ਾਮਿਲ ਸੀ ਪਰ ਬਾਬਾ ਬੁੱਢਾ ਜੀ ਦਾ ਇਹ ਰੂਪ ਕਦੇ ਵੀ ਉੱਭਰ ਕੇ ਸਾਹਮਣੇ ਨਹੀਂ ਆਇਆ ਸੀ ਪਰ ਸਿੱਖੀ ਦੇ ਵਿੱਚ ਭਗਤੀ ਤੇ ਸ਼ਕਤੀ ਇਹ ਦੋਵੇਂ ਪੈਰਲਲ ਚੱਲਦੀਆਂ ਨੇ ਇੱਥੇ ਤੇਗ ਤੇ ਦੇਗ ਦੋਵਾਂ ਦਾ ਕਨਸੈਪਟ ਆ ਸੋ ਸਿੱਖੀ ਇਕੱਲੀ ਭਗਤੀ ਨਾਲ ਵੀ ਨਹੀਂ ਹੁੰਦੀ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕੀਤਾ ਹੋਇਆ ਸੀ ਉਦੋਂ ਬਾਬਾ ਬੁੱਢਾ ਜੀ ਪੈਦਲ ਹੀ ਚੌਕੀ ਕਰਦਿਆਂ ਹੋਇਆਂ ਅੰਮ੍ਰਿਤਸਰ ਸਾਹਿਬ ਤੋਂ ਸਿੱਧਾ ਗਵਾਲੀਅਰ ਪਹੁੰਚ ਗਏ ਉਦੋਂ ਬਾਬਾ ਬੁੱਢਾ ਜੀ ਦੀ ਉਮਰ ਜਿਹੜੀ ਸੀ ਉਹ 103 ਸਾਲ ਦੀ ਸੀ ਸੋ ਬਾਬਾ ਬੁੱਢਾ ਜੀ 103 ਸਾਲ ਦੀ ਉਮਰ ਦੇ ਵਿੱਚ 800
वापस अमृतसर साहब आ गए। दरबार साहब दे विच किन्ने किन्ने वड्डे लोग आए ने, जिहड़े बादशाह ने, जिहड़े अपने आप नूं बहुत वड्डा समझदे ने, जां वड्डे वड्डे राजे भी आए ने, महाराजा रणजीत सिंह कह लो, होर भी सिखां दे सूरमे आए ने, बाबा दीप सिंह वर्गे, अकाली फूला सिंह वर्गे, बाबा जस्सा सिंह आलूवालिया वर्गे, पर कदे भी कीर्तन नहीं रुकिया दरबार साहब दे विच, कीर्तन ते चलदा ही रहिंदा। पर जो शाम नूं कड्डी जाण वाली बाबा बुड्ढा जी दी चौकी दरबार साहब पहुंचदी, उदों कीर्तन रोकिया जांदा। इह तों पता लगदा वी गुरु साहिबाना ने बाबा बुड्ढा जी नूं दरबार साहब दी मर्यादा दे विच किन्ना उच्चा स्थान दित्ता। इस चौकी दी कीर्तन शैली बहुत वक्खरी है, मतलब इहनूं बहुत घट लोग ही जाणदे ने, कोई विरले टावे नूं ही पता वा। जे इहनूं समें सिर ना सांभिया गया ते जिवें होर चीज़ां हत्थों गवाईआं ने, इह वी हत्थों गवाई जाणी आ। बाबा बुड्ढा जी दी उमर जदों 125 साल दी हो जांदी है ते उह गुरु हरगोबिंद साहब नूं बेनती करदे ने, महाराज मैं हुण बहुत दुनिया वेख ली है, मैं हुण संसार तों विदा चाहुंदा। गुरु गोबिंद साहब महाराज ने वचन किए, एक अजिहा हमा भी ही जदों तुसीं फिक्रमंद हुंदे ही वी मौत किसे वेले भी आ सकती है, इह तों पहला पहला जिन्ना हो सके उन्हां रब दा नां जप लैणा चाहीदा है। अज तुसीं अपने मूँह ही मौत मंग रहे जो। बाबा बुड्ढा जी की यह अरदास भी गुरु हरगोबिंद साहब महाराज जी ने प्रवान की। उस तो बाद फिर बाबा जी ने यह भी बेनती की भी अंतिम समय दर्शन जरूर देना आयो। बाद बाबा जी रामदास चल गए, उत्थे ही उन्होंने अपने अंतिम साह लाए। अंतिम समय बाबा बुड्ढा जी गुरु हरगोबिंद साहब महाराज जी की गोद के विच सिर रख के लेटे हुए सन। बाबा बुड्ढा जी नूं अगन भी उन्हां दे पुत्रां ते गुरु हरगोबिंद साहब ने रल के ही भेट किए सन। सो संगत जी, जे वीडियो वधिया लगे होवे तां इस वीडियो नूं लाइक कर दिओ ते होरनां संगतां नाल भी वीडियो नूं शेयर कर दिओ ते होर सिख इतिहास नाल जुड़ियां वीडियोज़ वेखण वास्ते चैनल नूं सबसक्राइब कर दिओ। वाहिगुरू जी का खालसा, वाहिगुरू जी की फतेह।